ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰ ਹਾਥੀਆਂ ਲੱਗਦੇ, ਕੁਝ ਰੁੱਖ ਵਾਂਗ ਪੜਾਵਾਂ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਲੱਗਦੇ ਵਾਂਗ ਭਰਾਵਾਂ। ਇਹ ਸਤਰਾ ਬਿਰਹਾਂ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਨੇ ਆਪਣੇ ਜੀਵਨ ਦੇ ਅਖੀਰਲੇ ਪੜਾਅ ਵਿੱਚ ਹਸਪਤਾਲ ਦੇ ਬਿਸਤਰ ਤੇ ਪਈਆਂ ਲਿਖੀਆਂ ਸਨ। ਇਹਨਾਂ ਸਤਰਾਂ ਦੇ ਪਹਿਰਾ ਦਿੰਦਿਆਂ ਸੰਧਲੀ ਲੇਡੀਜ਼ ਕਲੱਬ ਨਡਾਲਾ ਨੇ ਕਸਬੇ ਨਡਾਲੇ ਵਿੱਚ ਲੱਗੇ ਪੌਦਿਆਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਚੁੱਕ ਲਿਆ ਹੈ। ਕਲੱਬ ਦੀ ਹੋਈ ਮਹੀਨਾਵਾਰੀ ਮੀਟਿੰਗ ਵਿੱਚ ਸੰਬੋਧਨ ਕਰਦਿਆਂ ਕਲੱਬ ਪ੍ਰਧਾਨ ਤੇ ਉੱਘੇ ਸਮਾਜ ਸੇਵਕ ਮੈਡਮ ਸਵਰਨ ਕੌਰ ਨੇ ਦੱਸਿਆ ਕਿ ਇੰਨੀ ਦਿਨੀ ਕਸਬੇ ਵਿੱਚ ਲੱਗੇ ਨਵੇਂ ਬੂਟਿਆਂ ਦੀ ਅਗਲੇ ਇੱਕ ਸਾਲ ਤੱਕ ਉਹ ਸੰਭਾਲ ਕਰਨਗੇ ਅਤੇ ਉਸ ਦੀ ਰਿਪੋਰਟ ਵਣ ਮਾਂ ਉਤਸਵ ਦੇ ਸਮਾਗਮ ਦੇ ਵਿੱਚ ਪੇਸ਼ ਕਰਨਗੇ। ਉਹਨਾਂ ਦੱਸਿਆ ਕਿ ਵੱਖ ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਹਰ ਸਾਲ ਬੂਟੇ ਲਗਾਏ ਜਾਂਦੇ ਹਨ, ਪਰੰਤੂ ਉਹਨਾਂ ਦੀ ਦੇਖਭਾਲ ਵਿੱਚ ਕੋਈ ਵਿਰਲਾ ਹੀ ਜੁੜਦਾ ਹੈ। ਉਹ ਅਗਲੇ ਸਾਲ ਇਹਨਾਂ ਗੋਦ ਲਏ ਹੋਏ ਬੂਟਿਆਂ ਦੀ ਦੇਖਭਾਲ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕਰੇਗਾ ਕਿ ਕਿਹੜੇ ਪੌਦੇ ਕੁਦਰਤੀ ਮੌਤ ਮਾਰੇ ਹਨ ਅਤੇ ਕਿਹੜੇ ਬਿਮਾਰੀ ਦਾ ਸ਼ਿਕਾਰ ਹੋਏ ਹਨ ਅਤੇ ਕਿਹੜੇ ਆਮ ਲੋਕਾਂ ਦੀ ਅਣਗਹਿਲੀ ਅਤੇ ਅਵਾਰਾ ਪਸ਼ੂਆਂ ਦੇ ਸ਼ਿਕਾਰ ਹੋਏ ਹਨ। ਉਹਨਾਂ ਸਮੂਹ ਪੰਜਾਬੀਆਂ ਨੂੰ ਇਹ ਅਪੀਲ ਕੀਤੀ ਕਿ ਉਹ ਆਪਣੀ ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਬੂਟਾ ਜ਼ਰੂਰ ਲਗਾਉਣ ਅਤੇ ਉਸ ਦੀ ਦੇਖਭਾਲ ਦਾ ਵੀ ਜ਼ਿੰਮਾ ਚੁੱਕਣ। ਤੇ ਰੁੱਖ ਜਿਹੜੇ ਨੇ ਮੈਂ ਇਹਨਾਂ ਨੂੰ ਸੰਤਾਂ ਵਾਂ ਪੁਰਸ਼ਾਂ ਨਾਲ ਇਹਨਾਂ ਦੀ ਤੁਲਨਾ ਕਰਦੇ ਨੇ ਕਿ ਜਿੰਨੇ ਕੋਲ ਰੁੱਖਾਂ 'ਚ ਨੇ ਉਹਨੇ ਸੰਤਾਂ ਵਾਂ ਪੁਰਸ਼ਾਂ 'ਚ ਹੁੰਦੇ ਨੇ। ਜਿਹੜੇ ਸੱਚੀ ਮੁੱਚੀ ਸੰਤ ਮਾਂ ਪੁਰਸ਼ ਹੁੰਦੇ ਨੇ, ਜਿਹੜੇ ਸੱਚੇ ਸੰਤ ਨੇ, ਜਿਹੜਾ ਗੁਰਬਾਣੀ 'ਚ ਲਿਖਿਆ ਢੂੰਡ ਸੰਤ ਸੱਜਣ ਪੱਕਿਆ, ਸੋ ਉਹ ਇਹ ਹੈਗੇ ਨੇ ਰੁੱਖ ਜਿਹੜੇ ਕਿ ਸਾਨੂੰ ਲੱਕੜੀ, ਆਪਾਂ ਸਿਰਫ ਲੱਕੜੀ ਸਮਝਦੇ ਹਾਂ ਜਾਂ ਕੁਛ ਵੀ ਨਹੀਂ ਸਮਝਦੇ। ਬੰਦੇ ਸਮਝੀ ਦੇ ਰੁੱਖ ਵਿੱਚ ਇੱਦਾਂ ਰੁੱਖਾਂ ਨੂੰ ਅਸੀਂ ਲੈਂਦੇ ਹਾਂ, ਕੁਛ ਵੀ ਨਹੀਂ ਸਮਝੀ ਦੇ। ਜਦੋਂ ਕਿ ਰੁੱਖ ਆਕਸੀਜਨ ਦਿੰਦੇ ਨੇ, ਜਿਹਦਾ ਕੋਈ ਨੇੜਲਾ ਹੋਸਪਿਟਲ ਦੇ ਵਿੱਚ ਜਿਹਨੇ ਆਕਸੀਜਨ ਲਾ ਕੇ ਪੇਮੈਂਟ ਕੀਤੀ ਉਹਨੂੰ ਪੁੱਛੋ ਕਿੰਨੇ ਦੀ ਆਕਸੀਜਨ, ਸੋ ਇਹ ਫ੍ਰੀ ਦੀ ਆਕਸੀਜਨ। ਸ਼ਾਇਦ ਇਹ ਸਾਰਾ ਹਵਾ ਦਾ ਗੰਦ ਜਿਹੜਾ ਉਹ ਖਾਂਦੀ ਹੈ, ਜੇ ਧੁੱਪ ਤੋਂ ਬਚਾਉਂਦੀ ਹੈ, ਲੱਕੜ ਦਿੰਦੀ ਹੈ, ਅਤੇ ਗੁੱਸਾ ਨਹੀਂ ਕਰਨਾ। ਲੰਘਦੇ ਹਾਂ ਸਾਡਾ ਕੋਈ ਕੰਨ ਪੁੱਟੇ ਕਿੰਨਾ ਬੁਰਾ ਲੱਗਦਾ, ਅਤੇ ਇਹਨਾਂ ਦੇ ਪੱਤੇ ਐਵੇਂ ਹੀ ਤੋੜ ਕੇ ਲੈ ਜਾਂਦੇ ਨੇ, ਸੋ ਮੈਨੂੰ ਲੱਗਾ ਸੀ ਕਿ ਰੁੱਖ ਲੱਗ ਬਹੁਤ ਰਹੇ ਨੇ, ਚੰਗੀ ਗੱਲ ਹੈ। ਇਹ ਚੇਤਨਤਾ ਆਉਣ ਵਾਲੀ ਗੱਲ ਹੈ ਕਿ ਵੱਡਾ ਹਿੱਸਾ ਇਹ ਧਰਤੀ ਦਾ ਰੁੱਖਾਂ ਦੀ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰ ਹਾਥੀਆਂ ਲੱਗਦੇ, ਕੁਝ ਰੁੱਖ ਵਾਂਗ ਪੜਾਵਾਂ।